जड़ी ना आज काफी सारे जाफे जड़न पठियां चला गया तो मैं जड़न हूं जा रही हूं क्योंकि जड़ वगैरह जड़ बर्तन बुतन वो धोते ने तुम वेखते पे सो धुंद जड़ी ने काफी सारी सूरज जड़ा थोड़ा बहुत निकल रहा तो लेकिन जड़ी धुंद काफी सारी है कणाका बीजी हुई नाल। बिस्मिल्लाहिर्रहमानिर्रहीम अस्सलाम वालेकुम मेरे प्यारे बहन भाई जामिर हो खुश रहो बार दो अपने शास्त्र से मुस्कुराते रहो अल्हम्दुलिल्लाह से बिल्कुल ठीक ठाक है मेरे कन्ने किन्ने साडे बहन भाई बिल्कुल ठीक ठाक खैरियत नु से ताज विलाग शुरू करने हैं पट्ठे वट के जेड़ा ना वापस आ चुकियां थे हाथ जेड़े ने जे कोई नहीं बिल्कुल धोते तो सब तो पहले उन्हें जेड़ा ना कपड़े धोनिया जड़ वगैरह जेड़ा उन्होंने ला लिया तो माशाला माशाला जेड़ा धो भी निकल आई है तो कपड़े जेड़े ना धो के सुकने पा दें तो उस तो बाद जेड़ा ना रोटी सालन का इंतजाम करना वो करा बच्चे जेड़े ना आने वाले तकरीबन जेड़ा ना बारह एक का टाइम होने वाला है तो माशाला जेड़ा ना सूरज काफ़ी सार निकल गया दो कौन जी ना जिस तरह सुबह जी ना सर्दी आँगी उस टाइम जेड़ा उस तरह जेड़ा ना बारह एक बजे लो जेड़ा ना धुप निकल आँगी सूरज जेड़ा ना काफ़ी सार निकल आता जेड़ा ना अल्लाह पाक का लखां करोड़ों वाली शुक्र क्योंकि जेड़े ना इन्नी धुप निकल आँगी तो सारा जेड़ा ना जिन्हें कि गिली कोच कपड़े या किसी चीज़ की किसी जरूरत आँगी तो आदा दो धूप जेड़े ना पा देता सुक जाते हैं तो बाकी हम कपड़े जेड़े ना वो दो सुकने पानी तो उस बाद जो रोटी सालन दिन चलो अरू तो कह रही थी जेड़ा नमी आज मैंने पुलाव पका दे फिर जेड़ा ना माड़िया माड़िया मिर्चा पा के थोड़ी जेड़ा हरिया ही पा देनिया तो थोड़ा जेड़ा ना पुलाव उनके वास्ते जेड़ा बना लेनी है क्योंकि थोड़ा बहुत धनिया पा दे सब प्याज पूज ज्यादा जेड़ा मसालिया वाला बिल्कुल नहीं बनाना बिल्कुल ही सादा जेड़ा ना पुलाव बना के नाल जेड़ा ना चटनी बना देवगी तो वो जेड़ा ना खावे क्योंकि मम्मी मेरी रोटी तो जेड़ा ना अभी दिल नहीं मान रहा तो माशाला माशाला अजय रूह फातिमा जी ना स्कूल गई है बुखार को ना सुखांसी जी ना वो नहीं जा रही तो कहती मेरा गला जेड़ा ना वो दर्द करता है तो गरारे ही उन्हें करण कर जी ना गोलियां दीतिया उन्होंने कहना इन मेहदे में कुछ जो नुक्स बनया तो उनकी वजह जेड़ा गला दर्द करता है तो अल्लाह पाक खैर कर सी क्योंकि बुखार ही हूँ कोई नहीं तो कल जेड़ा ना उल्टी कोई नहीं की कल ही जेड़ा रात में कीतियाँ परसों जी वो ही कीतियाँ उस पिछले अल्लाह पाक का लखत करोड़ों वाली शुक्र बिल्कुल ठीक ठाक है तो बाकी खांसी तो गले दर्द इंशाल्लाह अल्लाह कर सी जेड़ा ना जल्दी ठीक हो जासी तो बाकी मैं कपड़े धो लेनी हूँ या फिर अली आज जेड़ा ना आदि कारागर ही कर रहा ये कह कण बनाऊँ कट्टे वास्ते बनाई जड़ी जम्मी है अच्छा या फिर बढ़िया प्यारियां देने अच्छा या उनकी मां वास्ते बने अच्छा मावां दियां वास्ते जेड़ा ना गानियां बना रहे जा फिर ली ते आ नाल जेड़ा ना तलियां ले आंदियां इससे वे जेड़ा ना पावेगा या फिर जेड़ी ना बड़ी शौक है मज्जां दी अल्लाह याती रखने मावां दियां दी ते बाकी मैं जेड़ा ना सब्जी लाया धनिया भी तो बाकी जेड़ा ना मसाला हाँ रूह जी सुबह आँदी पी आई या फिर नहीं पीता आँदी पानू आंदा फिर हाँ हाँ या फिर जेड़ा ना मूँह सारा जेड़ा ना पक गया बुखार जा फिर रहा नहीं फिर सारा जेड़ा मूँह ते पक गया था हाँ जेब अली थोड़ा बहुत रहा साल जेब अली जेने जिमें अंदर बुखार है की वजह जेड़ा ना रात नु हो जाता सुबह जेड़ा ना उन्होंने कोई नहीं आता हाँ उन्होंने भी खाने तरूज नु जेड़ा ना खांसी दी पारू वेखने दो दिन तक ठीक होंगी नहीं होंगी तो मुड़ जेड़ा ना उन्होंने शहरू दवाई ला देवी क्योंकि उन्हें मेहदे का मसला है तो उनका जेड़ा ना जरूर आप जेड़ा ना टेस्ट वगैरह कराइए क्योंकि अगर अगर मुड़ ज्यादा अल्लाह माफ़ी देवे इतों बात जाती गल हाँ छुट्टियाँ हाँ तो जरूर इंशाला जेड़ा ना आप लाजमी अरूज तो जेब अली तो बार लाजमी खाने तो मम्मा सह नहीं आता पाया मेरे पैर न मुड़ पीड़ अल्लाह जाने की है कोई अगे तरह मुड़ कोई सख्ती जी अपने ते आ गई कोई जेड़ा ना हाँ सर्दी की वजह ना जेड़ा ना ता पर हाँ ओ अगे एवं हो गया तो हूँ मुड़ जेड़ा ना मुड़ अगे सही हो गया जिससे दवाई ला दी है तो हूँ मुड़ उवे हो गया हाँ वो सर्दी की पारू ज्यादा मेरे वेखण तो सर्दी है ना धुंद की पारू ज्यादा वजह लाग जाती आ तो बार लाजमी जेड़ा ना तो आप कोई जेड़ा ना अल्लाह वास्ता ही करिए जेड़ा ना मक्की गा जाती अगे जा फिर मैंने बड़ी खुश खबरी सुनाई है भी मक्की जेड़ी ने अपनी गहू है तो हूँ की आंदा मार चलो
ਤੇ ਪੁਲਾ ਜਿਹੜਾ ਨਾ ਉਹ ਪਕਾਉਂਦੇ ਹਾਂ, ਕਿਉਂਕਿ ਪੁਲਾ ਬਿਲਕੁਲ ਸਾਦਾ ਜਿਹਾ ਪਕਾਉਣਾ, ਵਿੱਚ ਕੋਈ ਨਹੀਂ ਜ਼ਿਆਦਾ ਜਿਹੜਾ ਨਾ ਮਿਰਚ ਮਸਾਲਾ ਕੋਈ ਨਹੀਂ ਪਾਉਣਾ, ਬਿਲਕੁਲ ਜਿਹੜਾ ਨਾ ਸਾਦਾ ਜਿਹਾ ਬਣਾਉਣਾ, ਕਿਉਂਕਿ ਰੋਜ਼ ਦਾ ਹੀ ਗਲਾ ਖਰਾਬ ਹੈ ਜਾਂ ਫਿਰ ਜਿਹੜਾ ਨਾ ਉਹ ਜ਼ਿਆਦਾ ਮਿਰਚਾਂ ਲੂਣ ਜਿਹੜਾ ਨਾ ਉਹਨੂੰ ਨਹੀਂ ਡਾਕਟਰ ਦੱਸੇ ਥੋੜ੍ਹੀਆਂ ਉਹ ਪਾਉਣੀਆਂ ਨੇ। ਮਸਾਲਾ ਜਿਹੜਾ ਮੈਂ ਤਿਆਰ ਕਰ ਲਿਆ, ਪਿਆਜ਼ ਹੀ ਕੱਟ ਲਏ, ਹਰਾ ਧਨੀਆ ਵੀ, ਬਾਕੀ ਜੇ ਟਮਾਟਰ ਅਤੇ ਅਦਰਕ ਜਾਂ ਫਿਰ ਜਿਹੜਾ ਨਾ ਆਦਾ ਗਾਨੀ ਦਾ ਇੰਤਜ਼ਾਮ ਕਰਦਾ ਬੰਦਾ। ਚਾਵਾ ਦੋ ਕੁ ਮੈਂ ਆ ਗਈ ਅਤੇ ਪਾਣੀ ਜਿਹੜਾ ਉਹ ਉਬਲ ਰਿਹਾ, ਮਸਾਲਾ ਮਸੂਲਾ ਭੁੰਨ ਕੇ ਪਾਣੀ ਪਾਇਆ, ਹੁਣ ਜਿਹੜਾ ਚਾਵਲ ਪਾ ਲੈਂਦੇ ਹਾਂ। ਚਾਵਲ ਜਿਹੜੇ ਨਮ ਪਾ ਦਿੱਤੇ ਨੇ, ਧਨੀਆ ਹੀ ਪਾ ਦਿੱਤਾ, ਥੋੜ੍ਹੀ ਦੇਰ ਜਿਹੜਾ ਨਾ ਦਮ ਮੁੜ ਦਿੰਦੇ ਹਾਂ ਅਤੇ ਜਾਂ ਫਿਰ ਅਲੀ ਜਿਹੜਾ ਨਾ ਆਦਾ ਦੂਸਰੀ ਗਾਨੀ ਤਿਆਰ ਕੀਤੀ ਪੋਤੀ ਆਦਿ ਮਾਜ ਦੀ। ਇਹ ਹੁਣ ਹੋਰ ਮੈਂ ਬਣਾਈ ਗਈ। ਅੱਛਾ, ਜਾਂ ਫਿਰ ਜਿਹੜਾ ਨਾ ਜਿਹੜੇ ਬਹਿਣਾ ਪਾਈਆਂ ਬਣਵਾਉਣੀ ਹੋਵੇ ਜਾਂ ਫਿਰ ਦਾਗਾ ਲਾ ਕੇ ਦੇਵੇ ਅਤੇ ਜਾਂ ਫਿਰ ਜਿਹੜਾ ਨੇ ਗਾਨੀਆਂ ਬਣਾ ਦੇ ਸਿੱਧਾ ਨੂੰ, ਕਿਉਂਕਿ ਜਾਂ ਫਿਰ ਜਿਹੜਾ ਨੇ ਥੋੜ੍ਹਾ ਬਹੁਤ ਵਾਲ ਲਾਉਂਦਾ ਗਾਨੀਆਂ ਦਾ। ਪੁਲਾ ਜਿਹੜਾ ਨੇ ਬਿਲਕੁਲ ਦਮ 'ਤੇ ਹੋਇਆ, ਖਤੌਣੀ ਨੂੰ ਜਿਹੜਾ ਦਮ ਦੇ ਲੈਂਦੀ ਹੈ। ਦਮ ਜਿਹੜਾ ਨਾ ਚਾਵਲਾਂ ਨੂੰ ਦੇ ਕੇ ਅਤੇ ਮੈਂ ਜਿਹੜਾ ਮੰਜੇ 'ਤੇ ਆ ਗਈ, ਕਿਉਂਕਿ ਬਿੱਲੀ ਆਈ ਹੈ ਟੋਰ ਕਿਆ, ਉਹ ਹੀ ਮੇਰੇ ਕੋਲ ਜਿਹੜਾ ਮੰਜੀ 'ਤੇ ਬਹਿ ਗਈ। ਕੀ ਕਰਦੀ ਮੈਨੂੰ ਪੁਲਾ ਖਾਸੇ, ਚਾਵਲ ਖਾਣੇ ਹੀ ਨਹੀਂ, ਖਾਣੇ ਹੀ ਨਹੀਂ। ਆ ਵਹਿੰਦੀ ਪੀਲੀ ਦਮ ਦਿੱਤਾ ਪਿਆ ਜੇ ਥੋੜ੍ਹੀ, ਮਾਣੂ ਹੀ ਆ ਗਿਆ। ਅਰਸਲਾਨ ਅਰਸਲਾਨ ਸਵੇਰਾ ਸਵੇਰਾ ਬਾਈ ਜਿਹੜਾ ਨਾ ਕੁਰਾਨੇ ਪਾਕ ਲੈ ਕੇ ਆਇਆ ਅਤੇ ਜਿਹੜਾ ਨਾ ਕੁਰਾਨੇ ਪਾਕ ਮੈਂ ਬਾਈ ਨੂੰ ਕਿਹਾ ਜਿਹੜਾ ਨਾ ਤਰਜਮੇ ਵਾਲਾ ਜਿਹੜਾ, ਕਿਉਂਕਿ ਮੰਮਾ ਸਹਿਣ ਵਾਸਤੇ ਜਿਹੜਾ ਨਾ ਲੈ ਰਹੀ ਹਾਂ, ਖਾਲਾ ਹੁੰਦੀ ਅਲੇ ਤਾਂ ਉਹਦੇ ਰਹੇਗਾ ਜਿੱਧਰ ਪੜਦਾ, ਅਤੇ ਮੈਂ ਆਖਿਆ ਘਰੇ ਬਹਿ ਕੇ ਜਿਹੜਾ ਨਾ ਮਾਸ਼ਾ ਅੱਲਾ ਸਮਾਨ ਅੱਲਾ। ਅਤੇ ਕਿੰਨੀ ਬਾਈ ਕੀਮਤ? 2500 ਜਿਹੜਾ ਮੰਮਾ ਸਹਿਣ ਵਾਸਤੇ ਮਾਸ਼ਾ ਅੱਲਾ ਮਾਸ਼ਾ ਅੱਲਾ। ترجمہ بات تفسیر کرنے دے لیے اچھا جی اللہ سانو قبول کر سے دے ہاں مما سائن جیڑا نا پڑھے گا صبح صبح جیڑا نا اٹھ کے بچے جیڑا نا کوئی نہیں تے رب دے میرا بیٹا پڑھدا بھائی دعا کرے اللہ پاک اون نیک بناوے ہاں پڑھنا نصیب کرے ساڈے تے ہو سکدا ہے ساڈے بدلاؤ وے ਅਸੀਂ ਆਪ ਤਾਂ ਬਾਈ ਜਿਹੜਾ ਨਾ ਦੋਵੇਂ ਬੰਦੇ ਨਹੀਂ ਪੜੇ ਹੋਏ, ਦੁਬਾਰਾ ਸਾਨੂੰ ਜਿਹੜੀ ਨਾ ਸ਼ੌਂਕ ਆ ਤੇ ਬੱਚਿਆਂ ਵਾਸਤੇ ਆਈ, ਸਾਡੇ ਬੱਚੇ ਮਾਸ਼ਾਅੱਲਾ ਜਿਹੜੇ ਨਾ ਉਹ ਪੜੇ ਹਾਂਜੀ, ਹਰ ਚੀਜ਼ ਇੱਥੇ ਹੀ ਪਈ ਰਾਣੀ, ਮਾਂ ਪਿਓ ਦਾਦੇ ਪੜਦਾਦੇ ਸਭ ਚਲੇ ਗਏ ਹਾਂਜੀ, ਉਹ ਇੱਥੇ ਛੱਡ ਗਏ ਠੀਕ ਹੈ, ਤੇ ਦੁਨੀਆਂ ਤੋਂ ਬੰਦਾ ਜਾਂਦਾ ਖਾਲੀ ਹੱਥ ਜਾਂਦਾ ਬਿਲਕੁਲ, ਤੇ ਦੁਨੀਆਂ ਤਾਂ ਆਉਂਦਾ ਤੇ ਰੋਂਦਾ ਆਉਂਦਾ ਕਾਫੀ ਦੇਰ ਹੋ ਗਿਆ ਦਮ ਆਇਆ ਹੋਇਆ, ਕਿਉਂਕਿ ਪੁਰਾਣੇ ਪਾਕ ਜਿਹੜਾ ਨਾ ਕੁਰਾਨਾ ਵਾਲਾ ਇੱਥੇ ਜਿਹੜਾ ਨਾ ਮੋਟਰਸਾਈਕਲ ਤੇ ਜਿਹੜਾ ਨਾ ਵੇਚਦਾ ਬੰਦਾ, ਉਹਦੇ ਕੋਲ ਜਿਹੜਾ ਮੇਰੀ ਦਿੱਲੀ ਜਿਹੜੀ ਨਾ ਖੁਆਇਸ਼ ਆਈ ਮੈਂ ਜਿਹੜਾ ਨਾ ਮੈਂ ਕੁਰਾਨੇ ਪਾਕ ਮੰਮਾ ਸੈਨ ਵਾਸਤੇ ਲੈਣਾ, ਕਿਉਂਕਿ ਜਿਹੜਾ ਅਗਲਾ ਮੰਮਾ ਸੈਨ ਦਾ ਉਹ ਜਿਹੜਾ ਨਾ ਸਵੇਰਾ ਜ਼ਿਆਦਾਤਰ ਉਹਦੇ ਤੋਂ ਜਿਹੜਾ ਨਾ ਪੜ੍ਹਦੀ, ਅਤੇ ਦੋਵੇਂ ਜਿਹੜੇ ਰਾਤ ਕੇ ਫਿਰ ਜਿਹੜਾ ਨਾ ਉਹਦੇ 'ਤੇ ਇੱਕ ਹੀ ਆ ਉਸ 'ਤੇ ਸਬਕ ਦਿੰਦੇ ਨੇ, ਤਰੂਜ ਦਾ ਵੱਖਰਿਆ, ਅਤੇ ਮੈਂ ਆਖੇ ਚੱਲ ਜਿਹੜਾ ਨਾ ਉੱਧਰ ਲੈ ਕੇ ਜਾਣਾ, ਉਸ ਜਿਸ ਟਾਈਮ ਉੱਧਰ ਪੜ੍ਹ ਲਿਆ ਤਾਂ ਰਹੀ, ਜਿਸ ਟਾਈਮ ਵਿਹਲਾ ਹੋਇਆ ਉਸ ਟਾਈਮ ਜਿਹੜਾ ਨਾ ਘਰ ਯਾਦ ਜਿਹੜੇ ਪੜ੍ਹ ਲਿਆ, ਨਾਲੇ ਸੁਬਹਾ ਸੁਬਹਾ ਘਰੇ ਕੁਰਾਨੇ ਪਾਕ ਖੋਲਿਆ, ਸਵਾਬ ਜਿਹੜਾ ਨਾ ਨਮਾਜ਼ ਤਾਂ ਪੜ੍ਹਦੇ ਹਨ ਲੇਕਿਨ ਕੁਰਾਨੇ ਪਾਕ ਜਿਹੜੇ ਨੇ ਘਰੇ ਕੋਈ ਨਾ ਪੜ੍ਹਦਾ, ਜਾ ਕੇ ਖਾਲਾ ਉਹਨਾਂ ਦੇ ਘਰੇ ਜਾ ਪੜ੍ਹਦਾ, ਅਤੇ ਇਸ ਵਜ੍ਹਾ ਜਿਹੜਾ ਨਾ ਮੈਂ ਲਿਆ, ਅੱਲਾ ਪਾਕ ਜਿਹੜਾ ਨਾ ਮੇਰਾ ਕਬੂਲ ਕਰੇ ਜੋ ਲਿਆ, ਅਤੇ ਮੈਨੂੰ ਤਾਂ ਪੜ੍ਹਨਾ ਨਹੀਂ ਆਉਂਦਾ, ਅਤੇ ਮੈਂ ਜਿਹੜਾ ਨਾ ਸੋਚਦੀ ਹਾਂ ਮੰਮਾ ਸਾਹਿਬ ਕੋਲ ਜਿਹੜਾ ਨਾ ਅਤੇ ਕੁਰਾਨੇ ਪਾਕ ਲੈ ਲਿਆ, ਅਤੇ ਮੰਮਾ ਸਾਹਿਬ ਕੋਲ ਜਿਹੜਾ ਨਾ ਸਬਕ ਲੈਂਦੀ ਹਾਂ, ਸਿਪਾਰਾ ਲੈ ਲੈਂਦੀ ਹਾਂ, ਪਹਿਲੇ ਸਿਪਾਰੇ 'ਤੇ ਲੈਂਦੀ ਹਾਂ, ਅਤੇ ਆਸਤਾ ਆਸਤਾ ਇਨਸ਼ਾਅੱਲਾ ਜਿਹੜਾ ਨਾ ਕੁਰਾਨੇ ਪਾਕ ਪੜ੍ਹ ਲਵਾਂਗੀ। ਬਾਕੀ ਪੁਲਾ ਮਾਸ਼ਾਅੱਲਾ ਸਾਡਾ ਜਿਹੜਾ ਨਾ ਬਹੁਤ ਜਿਹੜਾ ਨਾ ਖੂਬਸੂਰਤ ਅਤੇ ਪਿਆਰਾ ਲੱਗ ਰਿਹਾ, ਅਤੇ ਵੇਖਦੇ ਹਾਂ ਬੱਚੇ ਖਾਂਦੇ ਨੇ, ਕਿਉਂਕਿ ਅਰੂਜ ਫਾਤਮਾ ਜ਼ੇਬ ਅਲ ਜਿਹੜੇ ਨੇ ਉਹ ਪਹੁੰਚਿਆ ਨੇ, ਅਤੇ ਸਵੇਰਾ ਅਤੇ ਮੰਮਾ ਸਾਹਿਬ ਉਹ ਜੇ ਥੋੜ੍ਹੀ ਬਿਲਕੁਲ ਕੋਈ ਨਹੀਂ ਪਹੁੰਚੀ, ਅਤੇ ਸਿਰਫ ਜਿਹੜਾ ਨਾ ਹਰੀਆਂ ਮਿਰਚਾਂ ਅਤੇ ਦੂਸਰਾ ਹਰਾ ਧਨੀਆ ਅਤੇ ਪਿਆਜ਼ ਟਮਾਟਰ ਇਹ ਪਾਏ ਨੇ, ਬਾਕੀ ਹੋਰ ਕੁਛ ਨਹੀਂ, ਜਿਹੜੀ ਨਾ ਪੁਲਾ ਨਹੀਂ ਸ਼ਾਮਿਲ ਕੀਤੀ। ਯਾ ਡੋਨਰ ਮੈਂ
ਮੰਮਾ ਸੈਨ ਹੋਰੀ ਮਾਸ਼ਾਅੱਲਾ ਜਿਹੜਾ ਨੂੰ ਪਹੁੰਚਿਆ ਕਿਉਂਕਿ ਜ਼ੇਬ ਅਲੀ ਜਾਂ ਫਿਰ ਅਜੇ ਹੁਣੀ ਰੋਟੀ ਦਿੱਤੀ ਤੇ ਉਹਨੀ ਦੇਰ ਜਿਹੜਾ ਮੰਮਾ ਸੈਨ ਤੇ ਨਹੀਂ ਰਜ਼ਾ ਤੇ ਸਵੇਰੇ ਹੀ ਪਹੁੰਚਿਆ ਤੇ ਚਾਵਾ ਜਾਂ ਫਿਰ ਕੈਸੇ ਬਣੇ ਨਾ ਜੀ ਹੁਣ ਖਾਊਂ ਜ਼ੇਬ ਅਲੀ ਜਿਹੜਾ ਨਾ ਕਹਿ ਰਿਹਾ ਜ਼ਬਰਦਸਤ ਪੱਕੇ ਨੇ ਚਮਚ ਮੰਨੇ ਹੁੰਦੇ ਅੱਛਾ ਹਾਂ ਇੱਕ ਦਿੱਤਾ ਮੈਂ ਲਾਇਆ ਨਹੀਂ ਜਾਂ ਫਿਰ ਅਲੀ ਸਹੀ ਚਾਵਲ ਬਣੇ ਬੜੇ ਜ਼ਬਰਦਸਤ ਅੱਛਾ ਚਲੋ ਆ ਜਾ ਅਲੀ ਰਜ਼ਾ ਤੂੰ ਹੀ ਖਾ ਲਾ ਕਿਉਂਕਿ ਅਲੀ ਰਜ਼ਾ ਜਿਹੜਾ ਨਾ ਮੇਰਾ ਬਣ ਜਾ ਹੀ ਲੱਗਦਾ ਮੇਰੀ ਜਿਹੜੀ ਨਾ ਮਸੇਰ ਦਾ ਬੇਟਾ ਮੰਮਾ ਸੈਨ ਜਿਹੜਾ ਨਾ ਖਾ ਰਿਹਾ ਤੇ ਮੰਮਾ ਸੈਨ ਵਾਸਤੇ ਇੱਕ ਜਿਹੜੀ ਖੁਸ਼ਖਬਰੀ ਹੈ ਕੁਰਾਨੇ ਪਾਕ ਮੰਮਾ ਸੈਨ ਤੇਰੇ ਵਾਸਤੇ ਲਾ ਰੱਖਿਆ ਚਲੋ ਠੀਕ ਹੈ ਸੁਬਾ ਸੁਬਾ ਇੱਥੇ ਪਾਲੇ ਕਰ ਤੇ ਬਾਅਦ ਖਾ ਲਾਂ ਹਾਂ ਮੰਮਾ ਸੈਨ ਜਿਹੜਾ ਨਾ ਅੱਗੇ ਜਾਂਦਾ ਅੰਮੀ ਮੈਨੂੰ ਜਿਹੜਾ ਨਾ ਕੁਰਾਨੇ ਪਾਕ ਲਾ ਦੇ ਤੇ ਮੇਰੀ ਜਿਹੜੀ ਨਾ ਦਿਲ ਦੀ ਖੁਆਇਸ਼ ਆਈ ਮੰਮਾ ਸੈਨ ਜਿਹੜਾ ਨਾ ਘਰੇ ਪੜਿਆ ਕਰੇ ਤੇ ਉੱਦਾਂ ਹੀ ਚਲਾ ਜਾ ਸੀ ਕਿਉਂਕਿ ਦੂਸਰੀ ਵਾਰ ਜਿਹੜੇ ਨਾ ਕੁਰਾਨ ਖਤਮ ਕਰ ਰਿਹਾ ਥੋੜ੍ਹਾ ਜਿਹਾ ਹੀ ਰਹਿ ਗਿਆ ਬਾਕੀ ਦਾ ਤੇ ਇੱਥੇ ਜਿਹੜਾ ਨਾ ਸੁਬਾ ਜਿਸ ਵਕਤ ਨਮਾਜ਼ ਪੜ੍ਹਦੇ ਨੇ ਉਸ ਵਕਤ ਜਿਹੜਾ ਨਾ ਘਰੇ ਖੋਲਿਆ ਕਰ ਸੀ ਕੁਰਾਨ ਤੇ ਅੱਲਾ ਪਾਕ ਗੁੰਜਾਇਸ਼ ਦਿੱਤੀ ਨਾ ਤੇ ਆਪਾਂ ਜਿਹੜਾ ਨਾ ਕੁਝ ਜਿਹੜੇ ਨਾ ਕੁਰਾਨ ਮਸਤ ਪਾਕ ਵਾਸਤੇ ਜਾਂ ਫਿਰ ਲਿਆ ਉਹ ਜਿਹੜੀ ਡੋਗਰਾਂ ਵਿੱਚ ਆ ਕੇ 'ਚ ਉਹਦੇ ਵਾਸਤੇ ਹਾਂ ਮਾਹ ਰਮਜ਼ਾਨ 'ਚ ਜਾਂ ਹੁਣ ਜਾਂ ਜਿਸ ਵਕਤ ਜਿਹੜਾ ਨਾ ਅੱਲਾ ਪਾਕ ਗੁੰਜਾਇਸ਼ ਦਿੱਤੀ ਇਨਸ਼ਾਅੱਲਾ ਜਿਹੜਾ ਨਾ ਲੈ ਕੇ ਦਿਸਾਂ ਅਸੀਂ ਆਪਦੇ ਭੈਣ ਭਾਈਆਂ ਨੂੰ ਅੱਜ ਜਿਹੜਾ ਨਾ ਬਹੁਤ ਜ਼ਿਆਦਾ ਵੱਡੀ ਜਿਹੜੀ ਖੁਸ਼ੀ ਦੀ ਗੱਲ ਦੱਸੋ ਕਿਉਂਕਿ ਮੰਮਾ ਸੈਨ ਵਾਸਤੇ ਜਿਹੜਾ ਨਾ ਤੋਹਫ਼ਾ ਦੁਨੀਆ ਤੋਂ ਸਾਰੀ ਦੁਨੀਆ 'ਤੇ ਜਿਹੜਾ ਨਾ ਬੜਾ ਅਹਿਮ ਅਤੇ ਕੀਮਤੀ ਜਿਹੜਾ ਨਾ ਉਹ ਦਿੱਤਾ ਮੰਮਾ ਸੈਨ ਨੂੰ ਕਿਉਂਕਿ ਸੁਬਾਹ ਵਾਸਤੇ ਦਿੱਤਾ ਘਰ ਵਾਸਤੇ ਇੱਕ ਤਾਂ ਅੱਗੇ ਕੁਰਾਨੇ ਪਾ ਕੇ ਸੋ ਉਹ ਜਿੱਧਰ ਪੜ੍ਹਦਾ ਨਾ ਖਾਲਾਂ ਔਰਾਂ ਲਈ ਉਹਦੇ ਆ ਅਤੇ ਘਰ ਜਿਹੜਾ ਨਾ ਉਹ ਬਿਲਕੁਲ ਕੋਈ ਨਾ ਕੁਰਾਨੇ ਪਾਕ ਅਤੇ ਅੱਜ ਜਿਹੜਾ ਨਾ ਮੰਮਾ ਸੈਨ ਦੀ ਪਸੰਦ ਦਾ ਜਿਹੜਾ ਨਾ ਤੋਹਫ਼ਾ ਮੰਮਾ ਸੈਨ ਮੈਂ ਜਿਹੜਾ ਨਾ ਲੈ ਕੇ ਦਿੱਤਾ ਕਿਉਂਕਿ ਮੰਮਾ ਸੈਨ ਕਾਫੀ ਦਿਨਾਂ ਦਾ ਦਾਸ ਜਿਹੜਾ ਨਾ ਮੈਂ ਨਹੀਂ ਲਿਆ ਅਤੇ ਅੱਲਾ ਪਾਕ ਦਾ ਮੇਰਾ ਬੜੇ ਬੜੇ ਇਹਸਾਨ ਨੇ ਲੱਖ ਲੱਖ ਸ਼ੁਕਰ ਹੈ ਕਿਉਂਕਿ ਸਾਨੂੰ ਅੱਲਾ ਪਾਕ ਇਸ ਲਾਇਕ ਸਮਝਿਆ ਸਾਡੀ ਬੱਚਿਆਂ ਨੂੰ ਸਾਡਾ ਤਾਬੇਦਾਰ ਬਣਾਇਆ ਹਜੇ ਥੋੜ੍ਹੀ ਤਾਂ ਬੜੇ ਅੱਛੇ ਨੇ ਤਾਬੇਦਾਰ ਅੱਲਾ ਪਾਕ ਅੱਗੇ ਹੀ ਇਸੇ ਤਰ੍ਹਾਂ ਨੇਕੋਕਾਰ ਅਤੇ ਇਸੇ ਤਰ੍ਹਾਂ ਹੀ ਤਰੀਮ ਵਾਲਾ ਬਣਾਵੇ ਕਿਉਂਕਿ ਬੱਚੇ ਸਾਡੀਆਂ ਖਾਹਿਸ਼ਾਂ ਦਿਲ ਦੀਆਂ ਪੂਰੀਆਂ ਕਰ ਰਹੇ ਨੇ ਕਿਉਂਕਿ ਜਿਸ ਤਰ੍ਹਾਂ ਹੀ ਮੈਂ ਆਪਦੇ ਬੱਚਿਆਂ ਨੂੰ ਆਖਿਆ ਵੀ ਮੇਰੇ ਦਿਲ ਦੀ ਖਾਹਿਸ਼ ਤੁਸੀਂ ਇਸ ਤਰ੍ਹਾਂ ਪੜ੍ਹਿਆ ਕਰੋ ਜੋ ਤੁਸੀਂ ਚੀਜ਼ ਆਖੋ ਮੈਂ ਔਖੀ ਹੋਵਾਂ ਸੌਖੀ ਹੋਵਾਂ ਉਹ ਤੁਹਾਡੀ ਪੂਰੀ ਕਰ ਸਾਂ ਅਤੇ ਬਾਕੀ ਤੁਸੀਂ ਜਿੰਨੀ ਕਿ ਮੇਰੀ ਦਿਲ ਦੀ ਖਾਹਿਸ਼ ਉਹ ਤੁਸੀਂ ਪੂਰੀ ਕਰਨੀ ਅਤੇ ਅੱਲਾ ਪਾਕ ਦਾ ਲੱਖਾਂ ਅਤੇ ਕਰੋੜਾਂ ਵਾਲੀ ਸ਼ੁਕਰ ਹੈ ਮੇਰੇ ਬੇਟੇ ਬੇਟੀਆਂ ਜਿਹੜੇ ਨਾ ਸਾਡੀ ਜਿਹੜੀ ਨਾ ਖਾਹਿਸ਼ ਪੂਰੀ ਕਰ ਰਹੇ ਨੇ ਅਤੇ ਅੱਲਾ ਜਾਤ ਇਸੇ ਤਰ੍ਹਾਂ ਹੀ ਇਹਨਾਂ ਨੇਕੋ ਕਾਰ ਅਤੇ ਇਸੇ ਤਰ੍ਹਾਂ ਹੀ ਪੜ੍ਹਨ ਦੀ ਅਤੇ ਬਾਕੀ ਮੰਮਾ ਸਾਹਿਬ ਤੋਂ ਇਨਸ਼ਾਅੱਲਾ ਮੈਂ ਵੀ ਨਾਲ ਜਿਹੜਾ ਨਾ ਸਬਕ ਲਵਾਂਗੀ ਜਾਂ ਫਿਰ ਲਵੇਗਾ ਇਨਸ਼ਾਅੱਲਾ ਅਸੀਂ ਵੀ ਅੱਗੇ ਨਹੀਂ ਪੜ੍ਹ ਸਕੇ ਹਾਂ ਅਤੇ ਇਨਸ਼ਾਅੱਲਾ ਜਿਹੜਾ ਨਾ ਹੁਣ ਅੱਲਾ ਪਾਕ ਸਾਨੂੰ ਇਹ ਦੇ ਦਿੱਤਾ ਹੈ ਸੁਬਾਹ ਨਾ ਟਾਈਮ ਲੱਗਾ ਤਾਂ ਰਾਤ ਨੂੰ ਪਾਲਿਆ ਰਾਤ ਨੂੰ ਟਾਈਮ ਲੱਗਿਆ ਜਿਸ ਵਕਤ ਸਾਨੂੰ ਟਾਈਮ ਮਿਲਿਆ ਜਿਸ ਟਾਈਮ ਮਿਲਿਆ ਉਸ ਵਕਤ ਜਿਹੜਾ ਨਾ ਅਸੀਂ ਯਾਦ ਬੇਟੇ ਕੋਲ ਜਿਹੜਾ ਨਾ ਸਬਕ ਲਵਾਂਗੇ ਅਤੇ ਆਪਦਾ ਜਿਹੜਾ ਨਾ ਕੁਰਾਨੇ ਪਾਕ ਅਸੀਂ ਨਾਲ ਖਤਮ ਕਰਾਂਗੇ ਅਤੇ ਇਸੇ ਨਾਲ ਯਾਦ ਬਣ ਬਈ ਕੋਲ ਇੰਨੇ ਜ਼ਿਆਦਾ ਢੇਰ ਸਾਰੀਆਂ ਦੁਆਵਾਂ ਯਾਦ ਰੱਖਿਆ ਅੱਲਾ ਹਾਫਿਜ਼ ਅੱਲਾ ਹਾਫਿਜ਼।